ਸੋ ਜੀ ਅੱਜ ਦੇ ਐਪੀਸੋਡ 'ਚ ਅਸੀਂ ਤੁਹਾਨੂੰ ਸਮਝਾਵਾਂਗੇ ਕੁਆਂਤੇ ਵੋਲਤੇ ਮਤਲਬ ਕਿ ਕਿੰਨੀ ਵਾਰ ਨੂੰ ਇਟਾਲੀਅਨ 'ਚ ਕਿੱਦਾਂ ਕਹਿੰਦੇ ਆ ਤੇ ਸਮਝਾਵਾਂਗੇ ਕਾਰਤਾ d'identità ਮਤਲਬ ਕਿ ਕਾਰਤਾ d'identità ਜੋ ਆਪਣਾ ਲਿਖਿਆ ਹੁੰਦਾ ਆ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਸਮਝਾਵਾਂਗੇ ਤੁਹਾਨੂੰ io sono qui ਮਤਲਬ ਕਿ ਆਪਾਂ ਜਿੱਤੇ ਹੈਗੇ ਆ ਉਹਨਾਂ ਨੂੰ ਆਪਾਂ ਇਟਾਲੀਅਨ 'ਚ ਕਿੱਦਾਂ ਦੱਸਣਾ ਆ ਤੇ ਕੁਝ ਆਪਣੇ ਵੱਡੇ ਨੰਬਰਾਂ ਨੂੰ ਇਟਾਲੀਅਨ ਦੇ ਵਿੱਚ ਕਿੱਦਾਂ ਕਹਿੰਦੇ ਆ ਠੀਕ ਹੈ ਜੀ। ਸੋ ਜੀ ਮੈਂ ਗੁਰਵਿੰਦਰ ਸਿੰਘ ਮੈਂ ਮਨਪ੍ਰੀਤ ਸਿੰਘ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ PBK ਚੈਨਲ ਉੱਤੇ ਤੇ ਚਲੋ ਸ਼ੁਰੂ ਕਰਦੇ ਹਾਂ ਆਪਣੀ ਫ੍ਰੀ ਸੀਰੀਜ਼ ਚਲੋ ਸਿੱਖੇ ਇਟਾਲੀਅਨ। ਸੋ ਜੀ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਫਿਰ ਇੱਕ ਵਾਰ ਯਾਦ ਕਰਾ ਦਿੰਦੇ ਹਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਔਰ ਨਾਲ ਉੱਤੇ ਬੈਲ ਆਈਕਨ ਦਾ ਬਟਨ ਆਉਂਦਾ ਹੋਣਾ ਉਹਨੂੰ ਵੀ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਚਲੋ ਜੀ ਸ਼ੁਰੂ ਕਰਦੇ ਹਾਂ। ਕੁਆਂਤੇ ਵੋਲਤੇ ਮਤਲਬ ਕਿ ਕਿੰਨੀ ਵਾਰੀ। ਮਾਈ ਮਤਲਬ ਕਦੇ ਵੀ ਨਹੀਂ ਹੁੰਦਾ ਵਾ ਕਿ ਆਪਾਂ ਉਹ ਚੀਜ਼ ਕਦੇ ਵੀ ਨਹੀਂ ਕਰਦੇ ਆ ਠੀਕ ਹੈ ਜੀ। ਫਿਰ ਆਉਂਦਾ ਵਾ ਪੋਕੇ ਵੋਲਤੇ ਜਾਂ ਫਿਰ ਰਾਰਾਮੇਂਤੇ ਮਤਲਬ ਕਿ ਬਹੁਤ ਘੱਟ ਵਾਰੀ ਠੀਕ ਹੈ ਜੀ। ਮਤਲਬ ਕੋਈ ਚੀਜ਼ ਅਸੀਂ ਬਹੁਤ ਘੱਟ ਵਾਰੀ ਕਰਦੇ ਆ। ਆ ਵੋਲਤੇ ਜਾਂ ਫਿਰ ਕੁਆਲਕੇ ਵੋਲਤਾ ਮਤਲਬ ਕਿ ਕਦੀ ਕਦੀ। ਮੋਲਤੇ ਵੋਲਤੇ ਸਪੈਸੋ ਮਤਲਬ ਕਿ ਜ਼ਿਆਦਾ ਵਾਰੀ ਕਰਦੇ ਆ ਹਮੇਸ਼ਾ ਨਹੀਂ ਪਰ ਜ਼ਿਆਦਾ ਵਾਰੀ ਕਰਦੇ ਆ। ਫਿਰ ਆਉਂਦਾ ਵਾ ਸੇਂਪਰੇ ਸੇਂਪਰੇ ਹੋ ਗਿਆ ਹਮੇਸ਼ਾ ਮਤਲਬ ਕਿ ਉਹ ਚੀਜ਼ ਆਪਾਂ ਹਮੇਸ਼ਾ ਕਰਦੇ ਆ ਠੀਕ ਹੈ ਜੀ। ਸੋ ਜੀ ਅੱਗੇ ਆ ਜਾਂਦੀ ਆਪਣੀ esercizio quante volte fai queste cose completa la tabella ਮਤਲਬ ਕਿ ਉਹਨੇ ਨੀਚੇ ਇਹ ਚੀਜ਼ਾਂ ਸਾਨੂੰ ਦਿੱਤੀਆਂ ਹੋਈਆਂ ਨੇ ਤੇ ਆਪਾਂ ਇੱਥੇ ਦੱਸਣਾ ਆ ਕਿ ਕਿੰਨੀ ਵਾਰੀ ਕਰਦੇ ਆ। completa la tabella ਮਤਲਬ ਕਿ ਟੇਬਲ ਨੂੰ ਕੰਪਲੀਟ ਕਰਨਾ ਆ ਠੀਕ ਹੈ ਜੀ। ਸੋ ਇੱਥੇ ਆਪਾਂ ਕੰਪਲੀਟ ਤੇ ਨਹੀਂ ਕਰਾਂਗੇ ਟੇਬਲ ਨੂੰ ਪਰ ਇੱਥੇ ਜੋ ਲਿਖਿਆ ਹੋਇਆ ਉਹ ਤੁਹਾਨੂੰ ਸਮਝਾ ਦਾਂਗੇ ਕਿ ਇਹਨੂੰ ਪੰਜਾਬੀ ਚ ਕਿੱਦਾਂ ਕਹਿੰਦੇ ਆ। ਸੋ ਚਲੋ ਜੀ ਵੱਧਦੇ ਆ ਅੱਗੇ। ਜੁਕਾਰੇ ਆ ਕਾਲਚੋ ਮਤਲਬ ਕਿ ਫੁੱਟਬਾਲ ਖੇਲਣਾ। ਸੋ ਜਿੱਥੇ ਉਹਨਾਂ ਨੇ ਕੀਤੇ ਵਾ ਸਪੈਸੋ ਮਤਲਬ ਕਿ ਹਮੇਸ਼ਾ ਨਹੀਂ ਖੇਲਦਾ ਫੁੱਟਬਾਲ ਪਰ ਉਹ ਜ਼ਿਆਦਾਤਰ ਖੇਲਦਾ ਵਾ ਠੀਕ ਹੈ ਜੀ। ਮੰਜਾਰੇ ਕਾਰਨੇ ਦੀ ਮਾਈਆਲੇ ਸੋ ਜੀ ਇੱਥੇ ਪੁੱਛ ਰਿਹਾ ਕਿ ਸੂਅਰ ਦਾ ਮੀਟ ਕਿੰਨੀ ਵਾਰੀ ਖਾਂਦੇ ਆ। ਸੋ ਜੀ ਮੈਂ ਤੇ ਖਾਂਦੇ ਨਹੀਂ ਇਸ ਕਰਕੇ ਇੱਥੇ ਮੈਂ ਮਾਈ ਕਰਾਂਗਾ। ਵੱਧਦੇ ਆ ਜੀ ਅੱਗੇ। ਅੰਦਾਰੇ ਆ ਸਕੂਲਾ ਮਤਲਬ ਕਿ ਆਪਾਂ ਸਕੂਲ ਕਿੰਨੀ ਵਾਰੀ ਜਾਂਦੇ ਆ। ਸੋ ਜੀ ਮੈਂ ਤਾਂ ਸਕੂਲ ਜਾਣਾ ਨਹੀਂ ਇਸ ਕਰਕੇ ਮੈਂ ਮਾਈ ਕਰੂੰਗਾ। ਕੁਚੀਨਾਰੇ ਮਤਲਬ ਕਿ ਕੁੱਕ ਕਰਨਾ। ਸੋ ਜੀ ਮੈਂ ਤਾਂ ਕੁੱਕ ਕਰਦਾ ਨਹੀਂ ਹੈਗਾ ਇਸ ਕਰਕੇ ਇੱਥੇ ਵੀ ਮਾਈ ਲਾਵਾਂਗਾ। ਗੁਆਰਦਾਰੇ ਲਾ ਟੀਵੂ ਸੋ ਜਿੱਥੇ ਮੈਂ ਕਰਾਂਗਾ ਰਾਰਾਮੇਂਤੇ ਕਿਉਂਕਿ ਕਦੀ ਕਦੀ ਹੋ ਗਿਆ ਦੇਖ ਲੈਣਾ ਵਾ ਜ਼ਿਆਦਾਤਰ ਨਹੀਂ ਸੋ ਇੱਥੇ ਮੈਂ ਕਰਾਂਗਾ ਰਾਰਾਮੇਂਤੇ। ਤੁਰਨਾਰੇ ਨੈਲ ਤੁਓ ਪਾਈਜ਼ੇ ਸੋ ਜਿੱਥੇ ਪੁੱਛ ਰਹੇ ਹੋ ਕਿ ਆਪਾਂ ਕਿੰਨੀ ਵਾਰੀ ਆਪਣੀ ਕੰਟਰੀ ਵਾਪਸ ਜਾਂਦੇ ਆ। ਸੋ ਜਿੱਥੇ ਆਪਾਂ ਪਾ ਸਕਦੇ ਆ ਵੋਲਤੇ ਮਤਲਬ ਕਿ ਕਦੇ ਕਦੇ ਜਾਂਦੇ ਆ। ਪਰਲਾਰੇ ਇਟਾਲੀਆਨੋ ਮਤਲਬ ਕਿ ਇਟਾਲੀਅਨ ਬੋਲਣੀ ਇੱਥੇ ਮੈਂ ਕਰਾਂਗਾ ਸੇਂਪਰੇ ਕਿਉਂਕਿ ਮੈਂ ਹਮੇਸ਼ਾ ਇਟਾਲੀਅਨ ਬੋਲਦਾ ਵਾਂ। ਸੋ ਚਲੋ ਜੀ ਵੱਧਦੇ ਆ ਅੱਗੇ। ਲਾ ਕਾਰਤਾ d'identità ਮਤਲਬ ਕਿ ਆਪਣਾ ਆਈਡੈਂਟੀਟੀ ਕਾਰਡ। ਸੋ ਜੀ ਸ਼ੁਰੂਆਤ 'ਚ ਉਹਨਾਂ ਨੇ ਲਿਖਿਆ ਕੋਨੋਮੇ ਜੋ ਕਿ ਹੁੰਦਾ ਸਰਨੇਮ। ਨੋਮੇ ਜੋ ਕਿ ਹੋ ਗਿਆ ਆਪਣਾ ਨਾਮ। ਨਾਤੋਇਲ ਮਤਲਬ ਕਿ ਡੇਟ ਆਫ ਬਰਥ। ਆ ਮਤਲਬ ਕਿ ਕਿੱਥੇ ਜੰਮਿਆ। ਚਿੱਤਾ ਦੀ ਰਾਂਸਾ ਮਤਲਬ ਕਿ ਕਿਹੜੀ ਨੈਸ਼ਨਲਿਟੀ ਆ। ਫਿਰ ਆਉਂਦਾ ਵਾ ਰੈਜ਼ੀਡੈਂਸਾ ਕਿ ਆਪਾਂ ਕਿੱਥੇ ਰਹਿੰਦੇ ਹਾਂ ਕਿਹੜੇ ਪਿੰਡ 'ਚ ਰਹਿੰਦੇ ਕਿੱਥੇ ਆਪਣਾ ਰੈਜ਼ੀਡੈਂਸ ਆ ਵਾ। ਵੀਆ ਜੋ ਕਿ ਹੋ ਗਿਆ ਆਪਣੀ ਸਟਰੀਟ ਮਤਲਬ ਕਿ ਆਪਾਂ ਜਿਹੜੀ ਗਲੀ 'ਚ ਰਹਿੰਦੇ ਹਾਂ। ਸਟਾਤੋ ਸਿਵੀਲੇ ਮਤਲਬ ਕਿ ਵਿਆਹ ਹੋਇਆ ਜਾਂ ਕੁਆਰੇ ਆ। ਫਿਰ ਆਉਂਦਾ ਪ੍ਰੋਫੈਸ਼ਨੇ ਮਤਲਬ ਕਿ ਆਪਾਂ ਕਿਹੜਾ ਕੰਮ ਕਰਦੇ ਹਾਂ। ਫਿਰ ਆਉਂਦਾ ਵਾ ਕੋਨੋਟਾਤੀ ਏ ਕੋਂਟਰਾਸੇਨੀ ਸਲੀਐਂਤੀ ਜੋ ਕਿ ਹੋ ਗਿਆ ਆਪਣੀ ਹਾਈਟ ਵਗੈਰਾ ਮਤਲਬ ਕੋਈ ਵੱਖਰਾ ਮਾਰਕ ਹੋਵੇ। ਸਤਾਤੂਰਾ ਮਤਲਬ ਕਿ ਹਾਈਟ। ਫਿਰ ਆਉਂਦਾ ਵਾ ਕਪੈਲੀ ਜੋ ਕਿ ਹੋ ਗਿਆ ਆਪਣੇ ਵਾਲਾਂ ਦਾ ਰੰਗ ਇੱਥੇ ਪੁੱਛਿਆ ਉਹਨਾਂ ਨੇ। ਓਕੀ ਜੋ ਕਿ ਹੋ ਗਈਆਂ ਆਪਣੀਆਂ ਅੱਖਾਂ। ਸੇਨੀ ਪਾਰਟੀਕੁਲਾਰੀ ਮਤਲਬ ਕਿ ਸਪੈਸ਼ਲ ਮਾਰਕ। ਫਿਰ ਦੂਜੀ ਸਾਈਡ ਆ ਜਾਂਦਾ ਵਾ ਫੀਰਮਾ ਦਲ ਟੀਤੋਲਾਰੇ ਮਤਲਬ ਕਿ ਸੈਨ ਆਪਣੇ। ਫਿਰ ਆਉਂਦਾ ਵਾ ਕਮੂਨਾ ਜਿੱਥੋਂ ਤੁਹਾਨੂੰ ਮਿਲਿਆ ਵਾ ਤੇ ਕਿਹੜੀ ਤਰੀਕ ਨੂੰ ਮਿਲਿਆ। ਫਿਰ ਉਸ ਤੋਂ ਥੱਲੇ ਸਿੰਦੇਕੋ ਦਾ ਸੈਨ। ਸੋ ਜੀ ਇਹ ਚੀਜ਼ਾਂ ਹੁੰਦੀਆਂ ਨੇ ਆਪਣੇ ਕਾਰਤੇ d'identità ਵਿੱਚ ਠੀਕ ਹੈ ਜੀ। ਸੋ ਜੀ ਵੱਧਦੇ ਆ ਅੱਗੇ। ਫਿਰ ਆਂਦਾ ਜੀ io sono qui ਮਤਲਬ ਕਿ ਮੈਂ ਇੱਥੇ ਆ। ਸੋ ਜੀ ਜੇ ਸਾਨੂੰ ਕੋਈ ਵੀਆ ਪੁੱਛੇਗਾ ਤੇ ਆਪਾਂ ਉਹਨੂੰ ਕਵਾਂਗੇ ਵੀਆ ਰੋਸੀ ਠੀਕ ਹੈ ਜੀ। ਤੇ ਜੇ ਸਾਨੂੰ ਕੋਈ ਪੁੱਛੇਗਾ ਕੁਆਰਤੀਏਰੇ ਬਾਰੇ ਕੁਆਰਤੀਏਰੇ ਮਤਲਬ ਕਿ ਜ਼ੋਨ ਹੋ ਗਿਆ। ਤੇ ਜੇ ਸਾਨੂੰ ਕੋਈ ਪੁੱਛੇਗਾ ਕਿਹੜੇ ਕੁਆਰਤੀਏਰੇ 'ਚ ਆ ਤੇ ਆਪਾਂ ਕਵਾਂਗੇ ਚੈਂਤਰੋ ਜੇ ਆਪਾਂ ਚੈਂਤਰੋ 'ਚ ਆ। ਤੇ ਜੇ ਕੋਈ ਆਪਾਂ ਨੂੰ ਪੁੱਛੇਗਾ ਕਿਹੜੇ ਕਮੂਨੇ 'ਚੋਂ ਆ ਇੱਥੇ ਉਹਨਾਂ ਨੇ ਪੇਜ਼ਾਰੋ ਲਿਖਿਆ ਆ ਪਰ ਮੈਂ ਇੱਥੇ ਕਰੇਮਾ ਕਵਾਂਗਾ ਠੀਕ ਹੈ ਜੀ। ਤੇ ਜੇ ਸਾਨੂੰ ਕੋਈ ਪ੍ਰੋਵਿੰਚਾ ਪੁੱਛੇਗਾ ਇੱਥੇ ਉਹੀ ਗੱਲ ਆ ਗਈ ਇੱਥੇ ਇਹਨਾਂ ਨੇ ਪੇਜ਼ਾਰੋ ਉਰਬੀਨੋ ਲਿਖਿਆ ਹੋਇਆ ਆ ਤੇ ਮੈਂ ਕਵਾਂਗਾ ਕਿ ਮੈਂ ਕਰਮੋਨਾ ਦੇ ਪ੍ਰੋਵਿੰਚੇ 'ਚ ਆ। ਤੇ ਜੇ ਕੋਈ ਸਾਨੂੰ ਰੇਜੋਨੇ ਪੁੱਛੇਗਾ ਤੇ ਮੈਂ ਕਹਾਂਗਾ ਕਿ ਬਈ ਮੈਂ ਲੋਂਬਾਰਦੀਆਂ ਦਾ ਆ ਠੀਕ ਹੈ ਜੀ। ਤੇ ਜੇ ਕੋਈ ਸਾਨੂੰ ਪੁੱਛੇਗਾ ਸਟਾਤੋ ਪਾਏਜ਼ੇ ਜਾਂ ਨਾਜ਼ੀਓਨੇ ਤੇ ਮੈਂ ਕਵਾਂਗਾ ਇਟਾਲੀਆ 'ਚ ਆ। ਤੇ ਜੇ ਸਾਨੂੰ ਕੋਈ ਪੁੱਛੇਗਾ ਕੌਂਟੀਨੈਂਟੇ ਮਤਲਬ ਕਿ ਆਪਾਂ ਕਿਹੜੇ ਕੌਂਟੀਨੈਂਟ 'ਚ ਆ ਤੇ ਮੈਂ ਕਵਾਂਗਾ ਯੂਰਪ 'ਚ ਆ। ਤੇ ਜੇ ਸਾਨੂੰ ਕੋਈ ਪੁੱਛੇਗਾ ਕਿਹੜੇ ਪਿਆਨੇਤਾ ਤੋਂ ਆ ਵੈਸੇ ਤਾਂ ਕੋਈ ਏਲੀਅਨ ਆ ਕਿ ਆਪਾਂ ਨੂੰ ਪੁੱਛ ਨਹੀਂ ਲੱਗਾ ਹੈਗਾ ਮਤਲਬ ਕਿ ਕਿਹੜੇ ਗ੍ਰਹਿ ਤੋਂ ਆ। ਪੈਨੇਤਾ ਹੁੰਦਾ ਗ੍ਰਹਿ
ਤੇ ਮੈਂ ਕਵਾਂਗਾ terra ਯਾਨੀ ਕਿ ਧਰਤੀ ਤੋਂ। ਸੋ ਜੀ ਇੱਥੇ ਪ੍ਰੋਵਿੰਚਾ ਹੁੰਦਾ ਹੈ ਆਪਣਾ ਜ਼ਿਲ੍ਹਾ, ਤੇ regione ਹੋ ਗਿਆ ਆਪਣਾ ਸਟੇਟ ਜਾਂ ਫਿਰ ਜਿਹਨੂੰ ਆਪਾਂ ਰਾਜੇ ਵੀ ਕਹਿ ਦਿੰਦੇ ਆ। ਠੀਕ ਹੈ ਜੀ, ਬਾਕੀ stato paese ਤੇ nazione ਇਹ ਹੋ ਗਈ ਆਪਣੀ ਕੰਟਰੀ। ਠੀਕ ਹੈ ਜੀ, ਸੋ ਚਲੋ ਜੀ ਵੱਧਦੇ ਹਾਂ ਅੱਗੇ। ਈ ਨੂਮੇਰੀ ਮਤਲਬ ਕਿ ਨੰਬਰ। ਇੱਥੇ ਤੁਹਾਨੂੰ ਅਸੀਂ ਸਿਰਫ ਵੱਡੇ ਨੰਬਰ ਸਮਝਾਵਾਂਗੇ ਕਿਉਂਕਿ ਜਿਹੜੇ ਛੋਟੇ ਨੰਬਰ ਤੁਹਾਨੂੰ ਅਸੀਂ ਪਹਿਲਾਂ ਸਮਝਾ ਚੁੱਕੇ ਹਾਂ। ਮੀਲੇ ਮਤਲਬ 1000, ਦੂਏ ਮੀਲਾ ਮਤਲਬ ਕਿ 2000, ਫਿਰ ਆਂਦਾ ਵਾ 4 ਮੀਲਾ ਮਤਲਬ ਕਿ 4000, 10 ਮੀਲਾ ਮਤਲਬ ਕਿ 10000, 50 ਮੀਲਾ ਮਤਲਬ ਕਿ 50000, 100 ਮੀਲਾ ਮਤਲਬ ਕਿ 100000, ਜਿਹਨੂੰ ਆਪਾਂ ਲੱਖ ਵੀ ਕਹਿ ਦਿੰਦੇ ਆ। ਤੇ ਜਿੰਨਾ ਜਲਦੀ ਹੋ ਸਕੇ ਸਾਡੇ ਚੈਨਲ ਤੇ ਲੱਖ ਸਬਸਕ੍ਰਾਈਬਰਸ ਜ਼ਰੂਰ ਕਰਾ ਦਿਓ। 590 ਮੀਲਾ ਮਤਲਬ ਕਿ 590,000, ਜਿਹਨੂੰ ਆਪਾਂ 5,90,000 ਵੀ ਕਹਿ ਦਿੰਦੇ ਆ। 600 ਮੀਲਾ ਮਤਲਬ ਕਿ 600,000, ਜਿਹਨੂੰ ਆਪਾਂ 6 ਲੱਖ ਵੀ ਕਹਿ ਦਿੰਦੇ ਆ। ਫਿਰ ਆਂਦਾ ਵਾ 1 milione ਮਤਲਬ ਕਿ 10 ਲੱਖ। ਫਿਰ ਆਂਦਾ 1 miliardo ਮਤਲਬ ਕਿ 100 ਕਰੋੜ। ਫਿਰ ਆਂਦਾ ਵਾ ਜੀ ਕੋਲੇਗਾ ਮਤਲਬ ਕਿ ਇੱਥੇ ਇਹਨਾਂ ਚੀਜ਼ਾਂ ਨੂੰ ਆਪਾਂ ਜੋੜਨਾ ਵਾ। ਸੋ ਜੀ ਇੱਥੇ ਉਹਨਾਂ ਲਿਖਿਆ ਲਾ ਚੀਨਾ ਆ। ਲਾ ਚੀਨਾ ਇਟਲੀ ਰੋਮ ਪੇਜ਼ਾ ਤੋਂ ਸਭ ਤੋਂ ਵੱਡੀ ਆ, ਇਸ ਕਰਕੇ ਉਹਦੇ 1.313.973.773 abitanti ਹੋਣੇ ਆ। abitanti ਮਤਲਬ ਕਿ ਕਿੰਨੇ ਲੋਕ ਉੱਥੇ ਰਹਿ ਰਹੇ ਆ। ਫਿਰ ਆਂਦਾ ਵਾ l'Italia ਆ। ਇਟਾਲੀਆ ਰੋਮਾ ਔਰ ਪੇਜ਼ਾਰੋ ਤੋਂ ਵੱਡਾ ਵਾ, ਇਸ ਕਰਕੇ 60 milioni di abitanti ਆ। ਠੀਕ ਹੈ ਜੀ, ਮਤਲਬ ਕਿ ਇਟਲੀ 'ਚ 6 ਕਰੋੜ ਰਿਹਾਇਸ਼ੀ ਲੋਕ ਆ। ਠੀਕ ਹੈ ਜੀ, ਫਿਰ ਆਂਦਾ ਜੀ ਰੋਮਾ। ਰੋਮਾ ਪੇਜ਼ਾਰੋ ਤੋਂ ਵੱਡਾ ਵਾ, ਇਸ ਕਰਕੇ ਉਹਦੇ ਹੈਗੇ ਆ 2.700.000 abitanti, ਮਤਲਬ ਕਿ ਰੋਮਾ ਦੇ 27 ਲੱਖ ਰਿਹਾਇਸ਼ੀ ਨੇ। ਫਿਰ ਆਂਦਾ ਜੀ ਪੇਜ਼ਾਰੋ ਜੋ ਐਂਡ ਤੇ ਰਹਿ ਗਿਆ ਵਾ, ਉਹਦੇ ਹੈਗੇ ਆ 90,000 abitanti, ਮਤਲਬ ਕਿ ਪੇਜ਼ਾਰੋ ਦੇ 90,000 ਰਿਹਾਇਸ਼ੀ ਲੋਕ ਆ। ਸੋ ਚਲੋ ਚੰਗਾ ਜੀ, ਇਹ ਸੀ ਸਾਡਾ ਅੱਜ ਦਾ ਐਪੀਸੋਡ। ਔਰ ਜਾਣ ਤੋਂ ਪਹਿਲਾਂ ਫਿਰ ਤੁਹਾਨੂੰ ਯਾਦ ਕਰਾ ਦਿੰਦੇ ਹਾਂ, ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਆਪਣੇ ਸੁਝਾਅ ਸਾਡੇ ਤੱਕ ਪਹੁੰਚਾਉਂਦੇ ਰਹੋ, ਔਰ ਜਿੰਨਾ ਹੋ ਸਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਲੋੜਵੰਦ ਲੋਕਾਂ ਨਾਲ, ਤਾਂ ਕਿ ਅਸੀਂ ਹਰ ਕਿਸੇ ਦੀ ਅੱਗੇ ਜਾ ਕੇ ਹੈਲਪ ਕਰ ਸਕੀਏ। ਸੋ ਚਲੋ ਚੰਗਾ ਜੀ, ਮਿਲਾਂਗੇ ਤੁਹਾਨੂੰ ਨੈਕਸਟ ਐਪੀਸੋਡ ਵਿੱਚ। ਤਦ ਤੱਕ ਲਈ ਰੱਬ ਰਾਖਾ।